ਜਿਨ੍ਹਾਂ ਨੂੰ ਸਰਵਾਈਕਲ, ਗਰਦਨ ਦਰਦ, ਡਿਸਕ ਦੀ ਸਮੱਸਿਆ ਹੈ, ਉਹਨਾਂ ਲਈ ਇਹ ਵੀਡੀਓ ਵਰਦਾਨ ਸਾਬਤ ਹੋ ਸਕਦੀ ਹੈ। 4 ਜੂਨ ਦਿਨ ਐਤਵਾਰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਅਸੀਂ ਸੈਮੀਨਾਰ ਕੈਂਪ ਰੱਖਿਆ ਹੋਇਆ ਹੈ, ਜਿਸ ਵਿੱਚ ਡਿਸਕ ਦੀ ਸਮੱਸਿਆ, ਗਰਦਨ ਸਰਵਾਈਕਲ ਦੀ ਦਰਦ ਦੀ ਪ੍ਰੋਬਲਮ, ਹੱਥ ਪੈਰ ਸੌਣਾ, ਚੱਕਰ ਆਉਣੇ, ਸਿਰ ਦਰਦ ਰਹਿਣਾ, ਇੱਕ ਲੱਤ ਵਿੱਚ ਦਰਦ ਜਾਣਾ, ਕਿਸੇ ਤਰ੍ਹਾਂ ਦੀ ਸਮੱਸਿਆ ਦਾ ਇਲਾਜ, ਚੈੱਕਅਪ ਸਿਰਫ ਜੋ 5000 ਰੁਪਏ ਦਾ ਇਲਾਜ ਹੈ ਸਿਰਫ 700 ਰੁਪਏ ਵਿੱਚ ਕੀਤਾ ਜਾਵੇਗਾ। 1 ਮੰਥ ਦਾ ਇਲਾਜ ਪੂਰਾ ਕੀਤਾ ਜਾਵੇਗਾ। ਜੋ ਵੀ ਕਿਸੇ ਨੂੰ ਸਮੱਸਿਆ ਹੈ ਉਹ ਸਾਡੇ ਨਾਲ ਫੋਨ ਕਰਕੇ ਕੰਟੈਕਟ ਕਰ ਸਕਦਾ ਹੈ। 83 607 012 01 ਇਹ ਸਾਡਾ ਨੰਬਰ ਹੈ। ਇਸ 'ਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਜੋ ਵੀ ਅਸੀਂ ਇਲਾਜ ਕਰਦੇ ਹਾਂ ਇਹ ਪੱਟੇ ਬਾਰੇ, ਖਿੱਚਾ ਮਸ਼ੀਨਾਂ ਵਗੈਰਾ ਤੋਂ ਬਗੈਰ ਕੀਤਾ ਜਾਂਦਾ ਹੈ। ਕੋਈ ਮਾਲਿਸ਼ ਨਹੀਂ ਕੀਤੀ ਜਾਂਦੀ। ਇਹ ਕੈਰੋਪ੍ਰੈਕਟਰ ਅਤੇ ਔਰੀਕੁਲੋਥੈਰੇਪੀ ਦੁਆਰਾ ਇਲਾਜ ਕੀਤਾ ਜਾਂਦਾ ਹੈ।